ਦੇਖੋ, ਪਹਿਲੇ ਤਾਂ ਜਗਿੰਦਰਪਾਲ ਜੀ ਠੀਕ ਹੋ ਕੇ ਆਏ ਨੇ, ਉਹਨਾਂ ਦੀ ਅਸੀਂ, ਮੈਂ, ਅਰੁਣਾ ਚੌਧਰੀ ਜੀ, ਅਸ਼ੋਕ ਜੀ, ਅਸੀਂ ਜੱਜ ਮੇਹਰ ਸਾਹਿਬ ਜੀ, ਸਾਰੇ ਕੌਂਸਲਰ ਜਿਹੜੇ ਪਠਾਨਕੋਟ ਦੇ ਆ, ਉਹਨਾਂ ਦੀ ਜਿਹੜੇ ਪਰਮਾਤਮਾ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੀ ਆ, ਉਹਦੇ ਲਈ ਉਹਨਾਂ ਨੂੰ ਮਿਲਣਾ ਹੈ। ਔਰ ਵਾਹਿਗੁਰੂ ਜੀ ਅਰਦਾਸ ਕੀਤੀ ਕਿ ਇਹਨਾਂ ਚੜ੍ਹਦੀ ਕਲਾ 'ਚ ਰੱਖੋ ਔਰ ਦੇਸ਼ ਕੌਮ ਦੀ ਇਵੇਂ ਸੇਵਾ ਕਰਦੇ ਰਹਿਣ, ਇਹ ਸਾਰੇ ਉਹਨਾਂ ਦੀ ਸਿਹਤ ਬਾਰੇ ਪਤਾ ਕਰ ਲਿਆ ਸੀ। ਕੇਂਦਰ ਦੇ ਵਿੱਚ ਜਦੋਂ ਦੀ ਮੋਦੀ ਸਰਕਾਰ ਬਣੀ ਹੈ, ਜੰਮੂ ਕਸ਼ਮੀਰ ਨੂੰ ਲੈ ਕੇ ਆਏ ਦਿਨ ਉਹਨਾਂ ਦੇ ਬਿਆਨ ਆਉਂਦੇ ਸੀ ਕਿ ਜਿਹੜੇ ਆਤੰਕਵਾਦੀ ਆ ਉਹਨਾਂ ਦਾ ਫੰਡ ਪੁੱਛ ਲਿਆ ਗਿਆ, ਲੇਕਿਨ ਦੇਖਿਆ ਕਿ ਜਦੋਂ ਦੀ ਹੁਣ ਸਹੁੰ ਖਾਧੀ ਹੈ, 3-4 ਹਮਲੇ ਹੋ ਗਏ, ਕੀ ਕਹਿਣਾ ਚਾਹੁੰਦੇ? ਬਿਲਕੁਲ, ਜਿਹੜੇ ਕੇਂਦਰ ਸਰਕਾਰ ਨੂੰ ਲੈਕਚਰਬਾਜ਼ੀ ਕਰਨ ਤੋਂ ਜਾਂ ਬਿਆਨਬਾਜ਼ੀ ਕਰਨ ਤੋਂ ਹੁਣ ਜਿਹੜੀ ਖਤਮ ਕਰਨੀ ਚਾਹੀਦੀ ਹੈ। ਔਰ ਪਾਕਿਸਤਾਨ ਜੋ ਉਹਦੇ ਨਾਪਾਕ ਇਰਾਦੇ ਨੇ, ਤੁਸੀਂ ਜੇ ਐਂਡ ਕੇ ਦੀ ਗੱਲ ਕਰਦੇ, ਪੰਜਾਬ ਦੇ ਵਿੱਚ ਚਲੇ ਜਾਓ, ਹਰ ਰੋਜ਼ ਡਰੋਨ ਆ ਰਹੇ ਨੇ। ਇਹ ਚੀਜ਼ਾਂ ਦਾ ਇੱਕ ਕੰਕਰੀਟ ਜਿਹੜਾ ਉਹਦੇ 'ਤੇ ਫੈਸਲਾ ਹੋਣਾ ਚਾਹੀਦਾ ਕਿ ਆਪਾਂ ਉਹਨੇ ਟ੍ਰੀਟ ਕਿਵੇਂ ਕਰਨਾ ਪਾਕਿਸਤਾਨ ਨੂੰ। ਇਹ ਕਹੀ ਜਾਣਾ ਕਿ ਹਮ ਦੇਖੇਂਗੇ, ਉਹ ਆਪਣੀ ਉਹ ਕਾਰਵਾਈ ਕਰੀ ਜਾ ਰਿਹਾ ਅਤੇ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਇੱਕ ਬੜਾ ਸਟਰੋਂਗ ਮੈਸੇਜ ਜਿਹੜਾ ਆਉਣਾ ਚਾਹੀਦਾ, ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ। ਆਤੰਕਵਾਦ ਜਿਹੜਾ ਦੇਸ਼ ਲਈ ਬਹੁਤ ਹਾਨੀਕਾਰਕ ਔਰ ਖਤਰਨਾਕ ਸਿੱਧ ਸਾਬਤ ਹੋਏਗਾ। ਅੱਜ ਇੱਥੇ ਆਪਣੇ ਸਾਥੀ ਜੋਗਿੰਦਰ ਪਾਲ ਜੀ, ਸਾਡੇ XMLA ਭੂਆ, ਉਹਨਾਂ ਦਾ ਹਾਲ ਪੁੱਛਣ ਵਾਸਤੇ ਆਇਆ। ਤੁਹਾਨੂੰ ਪਤਾ ਮੇਜਰ ਸਰਜਰੀ ਹੋਈ ਉਹਨਾਂ ਦੀ, ਮੇਜਰ ਹਾਰਟ ਟ੍ਰਾਂਸਪਲਾਂਟ ਹੋਇਆ। ਅਸੀਂ ਪਹਿਲੇ ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਹਾਂ ਕਿ ਬਹੁਤ ਜ਼ਬਰਦਸਤ ਤੰਗੀ ਤੋਂ ਬਾਅਦ, ਪਰੇਸ਼ਾਨੀ ਤੋਂ ਬਾਅਦ ਪਰਮਾਤਮਾ ਨੇ ਮਿਹਰ ਕੀਤੀ ਹੈ। ਵਨ ਆਫ ਦੀ ਮੇਜਰ ਸਰਜਰੀਜ਼ ਮੈਡੀਕਲ ਸਾਇੰਸ ਦੇ ਵਿੱਚ ਜਿਹੜੀ ਹੈ, ਉਹਨਾਂ ਵਿੱਚ ਇੱਕ ਹੋਈ। ਅਸੀਂ ਤਾਂ ਪਰਮਾਤਮਾ ਨੂੰ ਅਰਦਾਸ ਕਰਨ ਵਾਸਤੇ ਆਏ ਕਿ ਤੰਦਰੁਸਤੀ ਬਖਸ਼ਣ ਅਤੇ ਛੇਤੀ ਰਿਕਵਰੀ ਦੇ ਰਸਤੇ 'ਤੇ ਪੈਣ। ਦੂਜਾ, ਮੈਂ ਭੋਏ ਹਲਕੇ ਦੇ ਸਾਰੇ ਹੀ ਆਪਣੇ ਵਰਕਰ ਸਾਥੀਆਂ ਦਾ ਬਹੁਤ ਮਸ਼ਕੂਰ ਹਾਂ ਕਿ ਆਪਣੇ MLA ਦੇ ਨਾ ਹੋਣ ਦੇ ਬਾਵਜੂਦ ਵੀ ਬੜੀ ਅੱਛੀ ਸਾਡੇ ਵਰਕਰਾਂ ਨੇ, ਸਾਥੀਆਂ ਨੇ ਪਰਫੋਰਮੈਂਸ ਦਿੱਤੀ ਹੈ। ਭਾਵੇਂ ਅਸੀਂ ਕੁਝ ਵੋਟਾਂ BJP ਨੂੰ ਪਿੱਛੇ ਰਹੇ ਹਾਂ, ਬਟ MLA ਸਾਹਿਬ ਦਾ ਇੱਥੇ ਨਾ ਹੋਣਾ ਜਿਹੜਾ, ਉਹ ਬਹੁਤ ਹੱਦ ਤੱਕ ਸਾਨੂੰ ਉਸਨੇ ਚਿੰਤਿਤ ਕੀਤਾ ਸੀ। ਬਟ ਫਿਰ ਵੀ ਅਸੀਂ ਪਰਮਾਤਮਾ ਦੇ ਮਸ਼ਕੂਰ ਹਾਂ ਕਿ ਗੁਰਦਾਸਪੁਰ ਪਾਰਲੀਮੈਂਟ ਹਲਕੇ 'ਚੋਂ ਵੱਡੇ ਮਾਰਜਿਤ ਦੇ ਨਾਲ ਸਾਹਿਬ ਸੁਖਜਿੰਦਰ ਸਿੰਘ ਰੰਧਾਵਾ ਜੀ, ਜਿਹੜੀ ਆਪਣੀ ਕਾਂਗਰਸ ਦਾ ਝੰਡਾ ਨੂੰ ਲੜਾਉਣ ਦੇ ਵਿੱਚ ਕਾਮਯਾਬ ਹੋਏ ਨੇ। ਮੈਂ ਇੰਨਾ ਹੀ ਕਹਿਣ ਵਾਸਤੇ ਮਹਾਰਾਜ ਸਾਹਿਬ, ਪੰਜਾਬ ਦੇ ਕਾਫੀ ਸਾਰੇ ਮੁੱਦੇ ਜਿਨ੍ਹਾਂ ਨੂੰ ਲੈ ਕੇ ਪੰਜਾਬ ਗੌਰਮੈਂਟ ਬਣੀ ਸੀ ਆਪ ਦੀ, ਉਹ ਮੁੱਦੇ ਕਿਤੇ ਨਾ ਕਿਤੇ ਲੁਪਤ ਹੋਏ ਆ, ਕੀ ਕਹਿਣਾ ਚਾਹੁੰਦੇ? ਦੇਖੋ, ਗੱਲ ਇਸ ਤਰ੍ਹਾਂ ਜੀ, ਲੋਕਾਂ ਨੂੰ ਇਹਨਾਂ ਲਾਰੇ ਲੱਪੇ ਲਾਏ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਸਧਾਰਨ ਲੋਕਾਂ ਦੇ ਵਿਹੜਿਆਂ ਦੇ ਵਿੱਚੋਂ ਇਹ ਸਰਕਾਰ ਚੱਲੇਗੀ। ਤੁਸੀਂ ਵੇਖਿਆ ਹੀ ਹੈ ਕਿ ਹੁਣ ਖਾਸ ਜਿਹੜੇ ਨੇ ਆਮ ਹੋ ਗਏ ਨੇ। ਗਵਰਨਮੈਂਟ ਨਾਂ ਦੀ ਤਾਂ ਕੁਝ ਈਜ਼ੀ ਹੈ ਨਹੀਂ, ਕੋਈ ਮਹਿਕਮਾ ਇਹੋ ਜਿਹਾ ਨਹੀਂ ਜਿਹਦੇ ਵਿੱਚ ਲੋਕਾਂ ਨੂੰ ਇਨਸਾਫ ਮਿਲਦਾ ਹੋਵੇ। ਪੁਲਿਸ ਦੀ ਰਿਸ਼ਵਤ ਕਈ ਗੁਣਾ ਵੱਧ ਚੁੱਕੀ ਹੈ, ਤਹਿਸੀਲਾਂ 'ਚ ਰਿਸ਼ਵਤ ਕਈ ਗੁਣਾ ਵੱਧ ਚੁੱਕੀ ਹੈ। ਆ ਤੁਹਾਡੇ BDPOs ਦੇ ਜਿੰਨੇ ਦਫ਼ਤਰ ਨੇ, ਇਹ ਡੈਂਸ ਆਫ ਕਰਪਸ਼ਨ ਬਣ ਚੁੱਕੀ ਹੈ। ਕਿਸੇ ਪੰਜਾਬ 'ਚ ਤੁਸੀਂ ਕਿਸੇ ਕੋਲ ਵੀ ਚਲੇ ਜਾਓ, ਹਰ ਤੀਸਰੇ ਬੰਦੇ ਕੋਲ ਫਰੌਤੀ ਦਾ ਟੈਲੀਫੋਨ ਜਾਂ ਚਿੱਠੀ ਆ ਚੁੱਕੀ ਹੈ। ਸਰਕਾਰ ਨਾਂ ਦੀ ਤਾਂ ਚੀਜ਼ ਹੀ ਹੈ ਨਹੀਂ। ਪੰਜਾਬ ਪੁਲਿਸ ਦਾ ਕਿਸੇ ਨੂੰ ਡਰ ਨਹੀਂ, ਖੌਫ ਨਹੀਂ। ਨਸ਼ਾ ਇੰਨਾ ਜ਼ਬਰਦਸਤ ਹੈ ਕਿ ਵੇਖੋ, BSF ਜਿਹੜੀ ਸੈਂਟਰ ਦੀ ਏਜੰਸੀ ਹੈ, ਜਿਹੜੀ ਪਹਿਲੇ 5 ਕਿਲੋਮੀਟਰ ਤੱਕ ਪੰਜਾਬ ਦੇ ਵਿੱਚ ਆਪਣੀ ਦੇਖ ਰੇਖ ਕਰ ਸਕਦੇ, ਹੁਣ 50 ਕਿਲੋਮੀਟਰ ਤੱਕ ਚਲੀ ਗਈ ਹੈ।
50 ਕਿਲੋਮੀਟਰ ਜਾਣ ਤੋਂ ਬਾਅਦ ਸਗੋਂ ਹੋਰ ਇੱਥੇ ਡਰੋਨਸ ਦੇ ਜ਼ਰੀਏ ਨਸ਼ਾ ਅਤੇ ਵੈਪਨ ਆਉਣਾ ਸ਼ੁਰੂ ਹੋ ਗਿਆ। ਮੈਂ ਜਿਹੜੀ ਸੈਂਟਰਲ ਗਵਰਨਮੈਂਟ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀ ਸਾਰਿਆਂ ਨਾਲ ਨੇੜਲਾ ਤੁਹਾਡਾ ਜੇ ਕਿਸੇ ਨਾਲ ਤੁਲਕ ਹੈ ਡਿਫੈਂਸ ਦੇ ਵਿੱਚ, ਉਹ ਤੁਹਾਡਾ ਇਜ਼ਰਾਈਲ ਦੇ ਨਾਲ। ਇਜ਼ਰਾਈਲ ਕੋਲ ਦੁਨੀਆ ਦੀਆਂ ਸਾਰੀਆਂ ਲੇਟੈਸਟ ਟੈਕਨੋਲੋਜੀਜ਼ ਹੈ। ਪਿਛਲੇ ਮਹੀਨਿਆਂ ਦੇ ਵਿੱਚ ਇਰਾਨ ਨੇ ਕਈ 100 ਮਿਸਾਈਲਾਂ ਦਾਗੀਆਂ ਸੀ ਇਜ਼ਰਾਈਲ ਦੇ ਉੱਤੇ, ਬਟ ਇਜ਼ਰਾਈਲ ਕੋਲ ਇੱਕ ਆਇਰਨ ਡਰੋਮ ਕਰਨ ਦੇ ਕਹਿੰਦੇ ਇੱਕ ਟੈਕਨੋਲੋਜੀ ਹੈ ਜਿਹਦੇ ਨਾਲ ਸਾਰੀਆਂ ਮਿਸਾਈਲਾਂ ਉਹਨਾਂ ਨੇ ਹਵਾ ਦੇ ਵਿੱਚ ਹੀ ਤਬਾਹ ਕਰਤੀ। ਤਾਂ ਮੈਂ ਪੁੱਛਣਾ ਚਾਹੁੰਦਾ ਸੈਂਟਰਲ ਗਵਰਨਮੈਂਟ ਨੂੰ ਕਿ ਜਦੋਂ ਸਾਰਿਆਂ ਨਾਲੋਂ ਵੱਧ ਤੁਹਾਡੀ ਨੇੜਤਾ ਇਜ਼ਰਾਈਲ ਦੇ ਨਾਲ ਹੈ, ਜਿੰਨੇ ਹਿੰਦੁਸਤਾਨ 'ਚ ਡਿਫੈਂਸ ਟਾਈਅਪਸ ਨੇ ਇਜ਼ਰਾਈਲ ਦੇ ਨਾਲ, ਕੀ ਤੁਸੀਂ ਇੱਕ ਇਹੋ ਜਿਹਾ ਸਧਾਰਨ ਟੈਕਨੋਲੋਜੀ ਵੀ ਨਹੀਂ ਲੈ ਸਕੇ ਕਿ ਜਦੋਂ ਕੋਈ ਡਰੋਨ ਇੰਟਰਨੈਸ਼ਨਲ ਬਾਰਡਰ ਆਪਣੀ ਤਾਰ 'ਤੇ ਟੱਪਦੀ ਹੈ ਤਾਂ ਉਸੇ ਟਾਈਮ ਉਹਨੂੰ ਤਬਾਹ ਕਰ ਦਿੱਤਾ ਜਾਏ? ਜੇ ਇਜ਼ਰਾਈਲ ਮਿਸਾਈਲਾਂ ਰੋਕ ਸਕਦੀ ਹੈ ਤਾਂ ਇਹਦੇ ਹੈ ਹੀ ਇੱਕ ਬੜੀ ਮਾਮੂਲੀ ਗੱਲ ਹੈ। ਉਹਦਾ ਮਤਲਬ ਕਿਤੇ ਨਾ ਕਿਤੇ ਨੀਅਤ 'ਚ ਕਮੀ ਲੱਗਦੀ ਹੈ ਬਾਜਵਾ ਜੀ। ਅਤੇ ਮੇਰਾ ਇਹ ਵੀ ਮੰਨਣਾ ਹੈ ਕਿ ਸੈਂਟਰਲ ਗਵਰਨਮੈਂਟ ਜਿਹੜੀ ਹੈ ਵਾਜਪਾਈ ਦੀ, ਮੋਦੀ ਸਾਹਿਬ ਦੀ, ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੀ ਪਛਾਣ ਸੀ ਜੈ ਜਵਾਨ ਅਤੇ ਜੈ ਕਿਸਾਨ, ਫੌਜ ਦੀ ਭਰਤੀ ਬੰਦ ਕਰਤੀ, ਕਈ 100 ਸਾਲ ਲਗਾਤਾਰ ਹਿੰਦੁਸਤਾਨ ਦੀ ਆਰਮੀ ਦੁਨੀਆ ਦੀਆਂ ਇੱਕ ਬੈਸਟ ਫਾਈਟਿੰਗ ਫੋਰਸਿਸ ਵਿੱਚ, ਤੁਸੀਂ ਸਾਡੀ ਭਰਤੀ ਰੋਕ ਕੇ ਅੱਜ ਜਿੰਨਾ ਸਾਡਾ ਏਰੀਆ ਸ਼ਿਵਾਲਿਕ ਰੇਂਜਸ ਨੇ, ਭਾਵੇਂ ਸਾਰੇ ਪੰਜਾਬ ਜਿਹੜੀਆਂ ਹਿਮਾਚਲ ਦੇ ਨਾਲ ਲੱਗਦੀਆਂ ਨੇ, ਆਹੀ ਰੀਜਨ ਹੈ ਜਿੱਥੋਂ ਸਾਰੇ ਵੱਧ ਪਠਾਨਕੋਟ ਜ਼ਿਲ੍ਹੇ 'ਚੋਂ ਭਰਤੀ ਹੁੰਦੀ ਸੀ, ਤੁਹਾਡੀ ਜੰਮੂ ਰੀਜਨ 'ਚ ਹੁੰਦੀ ਸੀ, ਕਾਂਗੜੇ 'ਚ ਹੁੰਦੀ ਸੀ, ਹਮੀਰਪੁਰ 'ਚੋਂ ਭਰਤੀ ਹੁੰਦੀ ਸੀ। ਇਹ ਸਾਡੀ ਨੌਜਵਾਨਾਂ ਨੂੰ ਭਰਤੀ ਬੰਦ ਕਰਤੀ, ਇੱਕ ਤਾਂ ਜੈ ਜਵਾਨ ਮੁਕਾਤਾ, ਦੂਜੇ ਪਾਸੇ ਜੈ ਕਿਸਾਨ ਖਤਮ ਕਰਤਾ। ਕਿਸਾਨਾਂ ਨੇ ਮੰਗਿਆ ਕਿ ਇਹ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੀ ਲੀਗਲ ਗਰੰਟੀ ਮੰਗੀ, ਅਤੇ ਮੋਦੀ ਸਾਹਿਬ 10 ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ। ਅਤੇ ਉੱਥੋਂ ਸਾਫ਼ ਤੌਰ 'ਤੇ ਨਜ਼ਰ ਆਉਂਦਾ ਕਿ ਮੋਦੀ ਹੋਣਾਂ ਦੀ ਜਿਹੜੀ ਸੋਚ ਹੈ ਉਹ ਐਂਟੀ ਪੰਜਾਬ ਸੋਚ। ਸਾਡਾ ਬਾਰਡਰ ਇਹਨਾਂ ਨੇ ਜਿਹੜਾ ਸਾਡਾ ਇੰਟਰਨੈਸ਼ਨਲ ਟ੍ਰੇਡਿੰਗ ਰੂਟ ਸੀ ਅਟਾਰੀ ਦਾ ਬਾਰਡਰ, 10 ਸਾਲ ਦਾ ਬੰਦ ਕੀਤਾ। ਜੇ ਤੁਸੀਂ ਕਿਸੇ ਬਾਰਡਰ ਨੂੰ ਖੋਲ੍ਹਦੇ ਹੀ ਨਹੀਂ ਤਾਂ ਉਹ ਸੂਬੇ ਦੀ ਤਰੱਕੀ ਕਿਸ ਤਰ੍ਹਾਂ ਹੋਏਗੀ ਜੀ? ਸਾਡਾ ਤੁਸੀਂ ਇੰਟਰਨੈਸ਼ਨਲ ਟ੍ਰੇਡ ਬੰਦ ਕੀਤੀ ਹੈ, ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕਿਆ, ਪੰਜਾਬ ਦਾ ਹੈਲਥ ਦੇ ਫੰਡ ਰੋਕੇ ਨੇ, ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ। ਦੂਜੇ ਪਾਸੇ ਜਿੰਨਾ ਰਿਜੈਕਟਿਡ ਮਾਲ ਹੈ ਉਹਨੂੰ ਮੰਤਰੀ ਬਣਾ ਦਿੰਦੇ, ਅਰੁਣ ਜੇਤਲੀ ਰਿਜੈਕਟ ਕੀਤਾ ਮਿਨਿਸਟਰ ਬਣਾ ਦਿੱਤਾ, ਪੁਰੀ ਸਾਹਿਬ ਰਿਜੈਕਟ ਕੀਤੇ ਪੰਜਾਬ ਨੇ ਰਾਹ ਕੇ ਘੱਲੇ ਮਿਨਿਸਟਰ ਬਣਾ ਦਿੱਤੇ, ਆ ਬਿੱਟੂ ਹੁਣੇ ਮਾਂਜ ਕੇ ਘੱਲਿਆ ਇਹਨੂੰ ਫਿਰ ਮੰਤਰੀ ਲੈ ਲਏ। ਉਹਦਾ ਮਤਲਬ ਤੁਹਾਡੇ ਕੋਈ ਇਹੋ ਜਿਹਾ ਬੰਦਾ ਹੈ ਨਹੀਂ ਜਿਹੜਾ ਕੋਈ ਨਵੇਂ ਸਿਰੇ ਹੋ। ਉਹਦਾ ਮਤਲਬ ਤੁਸੀਂ ਜਾਣ ਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ, ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ, ਜੋ ਤੁਸੀਂ ਕਹੋਗੇ ਅਸੀਂ ਉਦੋਂ ਉਲਟੀ ਕਰਾਂਗੇ। ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤਾਂ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲ੍ਹੇਗਾ, ਸਾਰਿਆਂ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ। ਆਹ ਵੇਖੋ ਕੀ ਹਾਲ ਕੀਤਾ ਸੀ, 88,000 ਵੋਟ ਤੋਂ ਰਾਇਆ। ਬੀਤੇ ਦਿਨ ਹੀ ਰਾਜਾ ਬੜਿੰਗ ਜੀ ਨੇ ਕਿਹਾ ਸੀਗਾ ਕਿ ਕੈਬਨਿਟ ਦੇ ਵਿੱਚ ਮੋਦੀ ਸਾਹਿਬ ਕੋਲ ਕੋਈ ਵੀ ਸਿੱਖ ਚਿਹਰਾ ਨਹੀਂ ਹੈ, ਉਹਨਾਂ ਨੇ ਤੁਹਾਨੂੰ ਲੱਗਦਾ ਕਿ ਸਿਰਫ ਪੰਜਾਬੀਆਂ ਨੂੰ ਅਟਰੈਕਟ ਕਰਨ ਵਾਸਤੇ ਸਿੱਖ ਚਿਹਰਾ? ਨਹੀਂ ਨਹੀਂ, ਪਿਛਲੀ ਵਾਰ ਵੀ ਲਾਇਆ ਸੀ ਪੁਰੀ ਸਾਹਿਬ, ਲਾਏ ਸੀ ਸਿੱਖ ਚਿਹਰਾ। ਕਿ ਤੁਸੀਂ ਮੈਨੂੰ ਦੱਸੋ ਇਹ ਪੰਜਾਬ ਦਾ ਕਿਸ ਤਰ੍ਹਾਂ ਹੋਇਆ? ਜਿਹੜੇ ਬਿੱਟੂ ਜੀ ਨੇ ਇਹਨਾਂ ਨੇ ਅਜੇ ਮੈਂਬਰ ਬਣਨਾ 6 ਮਹੀਨਿਆਂ 'ਚ, ਅਤੇ ਮੈਂਬਰ ਰਾਜ ਸਭਾ ਦੇ ਥਰੂ ਬਣ ਸਕਦੇ ਨੇ, ਅਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ। ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ, ਹਰਿਆਣੇ 'ਚੋਂ ਆਏਗਾ, ਯੂਪੀ 'ਚੋਂ ਆ ਜਾਏਗਾ, ਗੁਜਰਾਤ 'ਚੋਂ ਆ ਜਾਏਗਾ, ਕਦੇ ਹੋਰੋਂ ਆ ਜਾਏਗਾ, ਅਤੇ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਕਰੇਗਾ ਜੀ?
ਇਹ ਜਿਹੜੇ ਸੂਬੇ ਨੂੰ ਜਿੱਥੋਂ ਸੂਬੇ 'ਚੋਂ ਐਮ ਪੀ ਬਣੇਗਾ ਨੁਮਾਇੰਦਗੀ ਤਾਂ ਉੱਥੋਂ ਦੀ ਕਰੇਗਾ। ਅਤੇ ਤੂੰ ਮੈਨੂੰ ਦੱਸੋ ਨਿਰੀ ਇੱਕ ਦਸਤਾਰ ਸਿਰ 'ਤੇ ਬੰਨ੍ਹ ਕੇ ਥੋੜ੍ਹਾ ਕੋਈ ਪੰਜਾਬੀ ਬਣ ਜਾ। ਇਹਦੇ ਕਈ ਹੈ ਨੇ ਇਹਨਾਂ ਨਾਲ ਦੇ, ਗਾਲੂ ਵਾਲੀਆ ਸਾਹਿਬ ਵੀ ਹੈ ਨੇ, ਉਹ ਬੰਗਾਲ 'ਚੋਂ ਬਣ ਕੇ ਆਏ, ਉਹ ਸਾਡੀ ਨੁਮਾਇੰਦਗੀ ਕਿਸ ਤਰ੍ਹਾਂ ਕਰਨਗੇ? ਬਾਜਵਾ ਸਾਹਿਬ ਅੱਜ ਕੌਂਸੀ ਚੌਂਸੀ 'ਚ ਆਏ ਸੀ, ਖਾਸ ਤੌਰ 'ਤੇ ਤੁਹਾਨੂੰ ਪਤਾ ਵੀ ਮੇਰੇ ਵੱਡੇ ਭਰਾ, ਅਤੇ ਮੇਰਾ ਓਪਰੇਟ ਹੋਣ ਤੋਂ ਬਾਅਦ ਥੋੜ੍ਹਾ ਪਰਹੇਜ਼ ਵੀ ਹੈ ਕਿ ਉਹ ਬਾਜਵਾ ਸਾਹਿਬ ਅੱਜ ਪਤਾ ਲੈਣ ਵਾਸਤੇ ਆਏ ਸੀ। ਅਤੇ ਫਿਰ ਮੈਂ ਸੋਚਿਆ ਵੀ ਚਲੋ ਆਪਣੇ ਜਿਹੜੇ ਮੇਨ ਵਰਕਰ ਨੇ, ਮੇਰੇ ਜਿਹੜੇ ਸਾਥੀ ਹੈ, ਉਹਨਾਂ ਨੂੰ ਵੀ ਨਾਲ ਬੁਲਾ ਲਿਆ ਸਾਰਿਆਂ ਨੂੰ, ਚਲੋ ਨਾਲੇ ਦੁਪਹਿਰ ਦਾ ਖਾਣਾ ਹੋ ਜਾਏਗਾ, ਨਾਲੇ ਬਾਜਵਾ ਸਾਹਿਬ ਨਾਲ ਰੂਹ ਰੂਹ ਹੋ ਜਾਣਗੇ ਸਾਰੇ। ਅਤੇ ਇਸ ਕਰਕੇ ਬਾਜਵਾ ਸਾਹਿਬ ਜਿਹੜੇ ਸਾਡੇ ਹਲਕੇ 'ਚ ਅੱਜ ਆਏ ਸੀ, ਅਤੇ ਮੇਰੇ ਵੱਲੋਂ ਅਤੇ ਮੇਰੇ ਉਹ ਆਹ ਕੁਆਸੀ ਚੌਂਸੀ ਵੱਲੋਂ ਬਾਜਵਾ ਸਾਹਿਬ ਦਾ ਦਿਲੋਂ ਧੰਨਵਾਦ ਹੈ। ਔਰ ਖਾਸ ਤੌਰ 'ਤੇ ਜਿਹੜੇ ਮੇਰੇ ਹਲਕੇ ਦੇ ਮੇਰੇ ਪਰਿਵਾਰਕ ਲੋਕ ਹੈ, ਜਿਹਨੂੰ ਮੈਂ ਗੱਲ ਕਹਿੰਦਾ ਮੇਰਾ ਹਲਕਾ ਮੇਰਾ ਪਰਿਵਾਰ, ਮੇਰੇ ਹਲਕੇ ਨੇ ਵਾਕਿਆ ਦੱਸਤਾ ਵੀ ਅਸੀਂ ਤੁਹਾਡਾ ਹੀ ਪਰਿਵਾਰ ਹੈ, ਅਤੇ ਮੈਂ ਤਾਂ ਬੇਸਿਕਲੀ ਉਹਨਾਂ ਦੇ ਪਰਿਵਾਰ ਹੈ ਅਤੇ ਉਹ ਮੇਰਾ ਪਰਿਵਾਰ ਹੈ। ਮੇਰੀ ਗਹਿਰਾਈ ਦੇ ਵਿੱਚ ਉਹਨਾਂ ਪੂਰਾ ਠੋਕ ਕੇ ਮੇਰੇ ਸਾਥੀਆਂ ਨੇ ਕਾਂਗਰਸ ਪਾਰਟੀ ਦੀ ਮਦਦ ਕੀਤੀ ਹੈ, ਔਰ ਇਹ ਜਿਹੜੀ ਸੱਤਾਧਾਰੀ ਪਾਰਟੀ ਹੈ ਇਹ ਚੁੱਕ ਕੇ ਮੇਰੇ ਹਲਕੇ ਦੇ ਲੋਕਾਂ ਨੇ ਉਹ ਸੁੱਟਿਆ ਪਰੇ ਇਹਨਾਂ ਨੂੰ, ਇਹ ਤੀਜੇ ਨੰਬਰ 'ਤੇ ਹੈ, ਆਪਾਂ ਦੂਜੇ ਨੰਬਰ 'ਤੇ ਹਾਂ। ਚਲੋ ਠੀਕ ਹੈ, ਲਹਿਰ ਸੀ, ਅਗਰ ਮੈਂ ਇੱਥੇ ਹੁੰਦਾ ਤਾਂ ਮੈਂ ਇਸ ਲਹਿਰ ਨੂੰ ਤੋੜ ਸਕਦਾ ਸੀ, ਐਸੀ ਗੱਲ ਕੋਈ ਨਹੀਂ ਸੀ, ਥੋੜ੍ਹਾ ਫਰਕ ਸੀ। ਮੈਂ ਫਿਰ ਆਪਣੇ ਹਲਕੇ ਦਾ ਵੀ ਆਪਣੇ ਵੱਲੋਂ ਮੈਂ ਧੰਨਵਾਦ ਕਰਦਾ, ਔਰ ਜਿੰਨੇ ਮੇਰੇ ਭੈਣ ਭਰਾ ਮੇਰੇ ਪਰਿਵਾਰਕ ਲੋਕ ਅੱਜ ਵੀ ਇਕੱਠੇ ਹੋਏ ਆ, ਇਹਨਾਂ ਦਾ ਫਿਰ ਮੈਂ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਸਾਰਿਆਂ ਦਾ ਥੈਂਕਸ।